can see the Gurudwara from here. You can see the Nishan site from far. That's where the Gurudwara is. Fantastic. They're watching right in front. Ajay, Sat Sri Akal and hello everyone. Which you can see behind me, I'm at the next Gurudwara now. I'm going to go in and see the Pradhan, which the person is in charge. We can call pastor or something like that. So let's go in and approach. What's the name? Ravidass Gurudwara. I'm going to go in and I think he knows. I did ring him the other day. The gentleman knows I'm coming today. So let's go and approach him and say hello to him. That's the Gurudwara entrance. So there's no parking spaces or restricted parking. So that's the where you take your shoes off. Over here, same thing. Scarves are there. Anyone needs scarves. Long scarves are here. And also here you got a scarf and shoe place. Take your shoes off here. And what you do is wash your hands. Then you walk into the bath side, which is here. And that's the bath here. So I'm not supposed to go that way. Supposed to go clockwise. I'm going the wrong way. That's where the Jatha will sit. Jatha means where they do their praise, they'll sing song, our Bani, not songs, sorry. It's about Bani when they do our Kirtan. So, and that's the Guru Granth site, the holy book is in there, it's covered properly. This is how the Guru site looks like inside. Then we come in here. So this is okay. The gentlemen are doing some work here. That's the kitchen where they do langar over here. Just gonna hold it for a moment. Where we cook our langar here. So it's all volunteers here. Andy is doing seva. Seva means they're doing voluntary cleaning, cooking, can be anything. Another Panji here. These Pajis are painting. Langar hall. Langar hall. Yeah. Langar hall is a great Gurudwaras Gurudwara. This is a Langar hall. Yeah. Gurudwaras Gurudwara Gravesend. Okay. Haji. Everybody voluntary here to say that. I like it. Thanks everybody and you. I have to make a video. Thanks very much for you. Thank you, Ji. Thank you, Ji. It was very nice of Paji Uncle Ji to give a good message. To welcome anybody to come here for Langar Hall to basically to eat or do anything. He's welcoming everyone from open heart. Thank you, Uncle Ji. Thoda ball. Yeah. Thank you. Yeah, that is a proper Sikhi way of our tradition where we welcome anyone here. Yeah, this is नहीं UK जी only good UK. सारे UK हाँ जी Sir, you are doing a good job for looking everybody. Thank you जी I get love so much love I'm getting from everyone. Yeah, that's right, good. This is a Gurudwara for everyone. You know? Yeah, it is. This is not any reason, any like caste. Caste. Yes. Everybody can come here like.
ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਓਕੇ ਗਿਆਨੀ ਗੁਰਦੇਵ ਸਿੰਘ ਜੀ, ਮੈਂ ਸਵਾਲ ਪੁੱਛਣਾ ਸੀਗਾ ਤੁਹਾਨੂੰ। ਗੁਰੂ ਅੱਜ ਗੁਰਦੁਆਰਾ ਕਿਦੋਂ ਬਿਲ ਕੀਤਾ ਸੀ, ਕਿਦੋਂ ਲਿਆ ਸੀ ਇੱਥੇ ਗੁਰਦੁਆਰਾ ਤੁਸੀਂ? ਹਾਂਜੀ, ਇਹ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਗ੍ਰੇਵਜੈਂਟ ਕੈਂਟ 1986 ਵਿੱਚ ਬਿਲਡਿੰਗ ਖਰੀਦ ਕੇ ਉਸ ਵੇਲੇ ਦੇ ਸਮੇਂ ਦੇ ਸਿਆਣੇ ਬਜ਼ੁਰਗਾਂ ਨੇ ਬਿਲਡਿੰਗ ਲੈ ਕੇ 1986 ਵਿੱਚ ਸ਼ੁਰੂ ਕੀਤਾ ਤੇ 1988 ਤੋਂ ਵਰਕਿੰਗ ਵਿੱਚ ਆਇਆ ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਗ੍ਰੇਵਜੈਂਟ ਕੈਂਟ। ਓਕੇ ਜੀ। ਤੇ ਹੋਰ ਵੀ ਆਪਣੇ ਕੋਈ ਬੱਚਿਆਂ ਦੀਆਂ ਕਲਾਸਾਂ ਜੇ ਵਗੈਰਾ ਜਾਂ ਕੁਝ ਹੈਗਾ ਇੱਥੇ ਗਿਆਨੀ ਜੀ? ਬੱਚਿਆਂ ਦੀਆਂ ਕਲਾਸਾਂ ਕਾਫੀ ਦੇਰ 35-40 ਬੱਚੇ ਇੱਥੇ ਸਕੂਲ 'ਚ ਪੜ੍ਹਦੇ ਸਨ ਤੇ ਉਹਨਾਂ ਲਈ ਡਰਿੰਕ, ਉਹਨਾਂ ਲਈ ਚਿਪਸ ਤੇ ਕੁਛ ਟਾਈਮ ਤੋਂ ਹੌਲੀ ਹੌਲੀ ਬੱਚਿਆਂ ਦੀ ਗਿਣਤੀ ਘਟ ਗਈ, ਇਸ ਕਰਕੇ ਇਸ ਵੇਲੇ ਐਕਟੀਵਿਟੀ ਨਹੀਂ ਹੈਗੀ। ਓਕੇ, ਕੋਵਿਡ ਕਰਕੇ? ਕੋਵਿਡ ਨਾਲ ਤਾਂ ਬਹੁਤ ਫਰਕ ਪਿਆ ਸੰਗਤਾਂ ਨੂੰ। ਕੋਵਿਡ ਨੇ ਤਾਂ ਸੰਗਤਾਂ ਬਿਲਕੁਲ ਹੀ ਘਟਾ ਦਿੱਤੀਆਂ, ਕੋਵਿਡ ਦਾ ਅਸਰ ਬਹੁਤ ਹੋਇਆ। ਓਕੇ, ਸੋ ਸੰਗਤਾਂ ਆਉਣ ਲੱਗੀਆਂ ਹੁਣ ਤਾਂ ਲੱਗਦਾ ਹੁਣ ਸੰਗਤ ਆਉਂਦੀ ਆ, ਪਰ ਫਿਰ ਵੀ ਉਨੀ ਨਹੀਂ ਹੈ ਜਿੰਨੀ ਆਉਣੀ ਚਾਹੀਦੀ ਆ। ਓਕੇ, ਅਸੀਂ ਹੋਪ ਰੱਖਦੇ ਆ, ਆਸ ਕਰਦੇ ਆ ਵੀ ਸੰਗਤਾਂ ਜ਼ਿਆਦਾ ਆਉਣ ਤੇ ਸੰਗਤਾਂ ਨਾਲ ਹੀ ਗੁਰਦੁਆਰੇ ਚੱਲਦੇ ਆ। ਹਾਂਜੀ, ਸਥਾਨ ਜਿਹੜੇ ਆ ਗੁਰੂ ਘਰ ਸੰਗਤ ਨਾਲ ਹੀ ਸ਼ੋਭਦੇ ਆ। ਓਕੇ, ਹਾਂਜੀ, ਮੈਂ ਬੇਨਤੀ ਕਰਦਾ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਮੇਰੀ ਵੀਡੀਓ ਦੇਖ ਰਹੇ ਆ, ਪਲੀਜ਼ ਇਹ ਗੁਰਦੁਆਰਾ ਆਪਣੇ ਕੈਂਟ ਵਿੱਚ ਆ, ਮੈਂ ਗਿਆਨੀ ਜੀ ਨੇ ਹੁਣੇ ਦੱਸਿਆ, ਅਤੇ ਪਲੀਜ਼ ਬੇਨਤੀ ਆ ਕਿ ਇੱਥੇ ਆ ਕੋਈ ਆ ਕੇ ਦਰਸ਼ਨ ਕਰੋ, ਬੱਚਿਆਂ ਨੂੰ ਲਿਆਓ ਇੱਥੇ, ਬੱਚਾ ਵਾਪਸ ਪੰਜਾਬੀ ਕਲਾਸ ਸ਼ੁਰੂ ਕਰੋ ਅਤੇ ਇੱਥੇ ਆ ਕੇ ਗੁਰੂ ਦੀ ਮਾੜੀ ਸੇਵਾ ਕਰੋ। ਅਤੇ ਮੈਂ ਬੇਨਤੀ ਕਰਦਾ ਜਿਹੜੀ ਸੰਗਤ ਮੇਰੀ ਵੀਡੀਓ ਦੇਖ ਰਹੇ ਆ ਅਤੇ ਮੇਰੇ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਵੀ ਆ ਕੇ ਆਪਾਂ ਸਾਰੇ ਰਲ ਮਿਲ ਕੇ ਅਤੇ ਗੁਰਦੁਆਰੇ ਦੀ ਸੇਵਾ ਕਰੇ। ਓਕੇ ਜੀ ਗਿਆਨੀ ਜੀ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬੋਲੋ ਜੀ, ਹਾਂਜੀ ਬੋਲੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰੀ ਇਹ ਸਰਦਾਰ ਗੁਰਮੀਤ ਸਿੰਘ ਜੀ ਨਾਲ ਟੈਲੀਫੋਨ ਤੇ ਵਾਰਤਾਲਾਪ ਹੋਈ ਸੀ, ਗੱਲਬਾਤ ਹੋਈ ਸੀ। ਇਹਨਾਂ ਨੇ ਕਿਹਾ ਸੀ ਮੈਂ ਪੂਰੇ ਇੰਗਲੈਂਡ ਦੇ ਗੁਰਦੁਆਰਾ ਸਾਹਿਬ ਦਰਸ਼ਨ ਕਰਨੇ ਹਨ ਅਤੇ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ ਕਿ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਦਾ ਇਹ ਇੱਕ ਬਹੁਤ ਵੱਡਾ ਵਧੀਆ ਉਪਰਾਲਾ ਹੈ, ਜਿਹੜੇ ਕਿ ਸਾਰੇ ਇੰਗਲੈਂਡ ਦੇ ਗੁਰਦੁਆਰਿਆਂ ਦਾ ਇਹਨਾਂ ਨੇ ਦਰਸ਼ਨ ਕਰਨੇ ਹਨ ਅਤੇ ਆਪਣੇ ਬਾਈਕ ਦੇ ਉੱਪਰ ਹੀ ਚੱਕਰ ਲਾਉਣਾ ਹੈ। ਅਤੇ ਵਾਹਿਗੁਰੂ ਦੇ ਅੱਗੇ ਆਪਣੇ ਸੱਚੇ ਦਿਲੋਂ ਅਰਦਾਸ ਕਰਦਾ ਹਾਂ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਦਾ ਇਹ ਸਫ਼ਰ ਆਪਣੇ ਇਹਨਾਂ ਦੇ ਸੀਸ 'ਤੇ ਮਿਹਰ ਭਰੇ ਹੱਥ ਰੱਖਦੇ ਹੋਏ ਬੜੀ ਚੜ੍ਹਦੀ ਕਲਾ ਵਿੱਚ ਸੰਪੂਰਨ ਹੋਣੇ ਚਾਹੀਦੇ ਹਨ। ਇਹਨਾਂ ਨੂੰ ਦੇਹ ਰੋਗਤਾ ਤੰਦਰੁਸਤੀ ਦੀ ਦਾਤ ਬਖਸ਼ਣ। ਅਤੇ ਇੱਕ ਮੈਸੇਜ ਇਹਨਾਂ ਨਾਲ ਮੇਰੀ ਫੋਨ 'ਤੇ ਗੱਲ ਹੋਈ ਸੀ, ਇਹਨਾਂ ਨਾਲ ਕਹਿੰਦੇ ਵੀ ਇੱਕ ਸਾਡੇ ਇੱਥੇ ਗ੍ਰੇਵਜੈਂਟ ਦੇ ਵਿੱਚ 2 ਗੁਰਦੁਆਰੇ ਹਨ ਅਤੇ ਆਮ ਜਿਹੜੀ ਸੰਗਤ ਆ ਪ੍ਰਚਲਿਤ ਰੂਪ ਵਿੱਚ ਵੱਡਾ ਅਤੇ ਛੋਟਾ ਗੁਰਦੁਆਰਾ ਬੋਲ ਦਿੰਦੇ ਹਨ, ਪਰ ਗੁਰਦੁਆਰਿਆਂ ਦੋਨਾਂ ਦੇ ਮੈਂ ਨਾਂ ਦੱਸਣਾ ਚਾਹੁੰਦਾ ਹਾਂ ਵੀ ਜਿਹਨੂੰ ਅਸੀਂ ਵੱਡਾ ਗੁਰਦੁਆਰਾ ਕਹਿੰਦੇ ਉਹ ਸ਼੍ਰੀ ਗੁਰੂ ਨਾਨਕ ਦਰਬਾਰ ਗ੍ਰੇਵਜੈਂਟ ਗੁਰਦੁਆਰਾ ਹੈ। ਜਿਹੜਾ ਇਹ ਜਿਹਨੂੰ ਛੋਟਾ ਬੋਲਦੇ ਆ, ਛੋਟਾ ਨਹੀਂ ਹੁੰਦਾ। ਜਿੱਥੇ ਮਹਾਰਾਜ ਪ੍ਰਕਾਸ਼ ਹਨ ਉਹ ਸਥਾਨ ਬੜੇ ਉੱਚੇ ਤੇ ਸੁੱਚੇ ਹੁੰਦੇ ਹਨ। ਇਹਦਾ ਨਾਂ ਸਾਡੇ ਗੁਰੂ ਘਰ ਦਾ ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਗ੍ਰੇਵਜੈਂਟ ਕੈਂਟ ਹੈ। ਅਤੇ ਮੈਂ ਸੰਗਤਾਂ ਨੂੰ ਵੀ ਇਹ ਨਿਮਰਤਾ ਸਹਿਤ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹਨ, ਜਿੱਥੇ ਸਭੇ ਤਾਵ ਨਹੀਂ ਤੁਧ ਜਿਹਾ, ਇਸ ਕਰਕੇ ਅਸੀਂ ਗੁਰਬਾਣੀ ਨੂੰ ਮੰਨ ਕੇ ਬੜੇ ਛੋਟੇ ਦੇ ਚੱਕਰ 'ਚ ਨਹੀਂ ਪੈਣਾ ਅਤੇ ਮਹਾਰਾਜ ਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੂਰਾ ਸਤਿਕਾਰ ਕਰਨਾ ਹੈ। ਅੱਜ ਗੁਰਪੂਰਨਿਮਾ ਵੀ ਹੈ। ਸਾਡਾ ਗੁਰਪੂਰਨਿਮਾ ਤਾਂ ਇਹ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅਤੇ ਬਾਣੀ ਦੇ ਨਾਲ ਜੁੜਨਾ, ਇਹ ਸੰਗਤਾਂ ਦਾ ਇਹਦੇ ਵਿੱਚ ਹੀ ਭਲਾ ਹੈ ਅਤੇ ਸਰਬੱਤ ਦਾ ਭਲਾ ਮੰਗਣਾ ਹੈ। ਮੈਂ ਗੁਰਮੀਤ ਸਿੰਘ ਦੇ ਲਈ ਇਸ ਉਪਰਾਲੇ ਦੀ ਰਿਣੀ ਹਾਂ ਅਤੇ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ ਕਿ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਦਾ ਇਹ ਉਪਰਾਲਾ ਸ਼ਲਾਘਾਯੋਗ ਹੈ ਅਤੇ ਵਾਹਿਗੁਰੂ ਇਹਨਾਂ ਦੇ ਸੀਸ 'ਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਭੁੱਲਣੇ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਬਿਨ ਬੋਲਿਆ ਸਭ ਕੁਝ ਜਾਣਦਾ, ਕਿਸੇ ਅੱਗੇ ਕੀਤੀ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Yeah, Gyani ji has made a beautiful tea and some mathais, which a lot of sweet stuff here. I'm going to show it to you guys. Yeah, look at that.
ਸਾਰੇ ਕਹਿੰਦੇ ਨੇ ਬਣਾਈ ਚੱਲ ਗਰੇਵੀ ਵਾਲੀ। ਬਹੁਤ ਸਵਾਦ ਬਣਾਈ ਆ। ਥੈਂਕ ਯੂ ਜੀ ਤੁਹਾਡਾ ਬਹੁਤ ਬਹੁਤ ਬੜੇ ਪਿਆਰ ਦਾ ਪਿਆਰ ਸਿੰਘ ਜੀ ਹਾਂਜੀ ਉਹਨਾਂ ਤੁਸੀਂ ਸਾਡੇ ਕੋਲ ਆ ਗਏ। ਤੁਹਾਡਾ ਜ਼ਿਆਦਾ ਹਾਂਜੀ ਤੁਹਾਡਾ ਵੀ ਬੜਾ ਨਾ ਪਿਆਰ ਦਿੱਤਾ ਮੈਨੂੰ ਥੈਂਕ ਯੂ ਜੀ ਤੁਹਾਡਾ ਬਹੁਤ ਬਹੁਤ ਅਸੀਂ ਕਾਹਦੇ ਪਿਆਰ ਦੇਣ ਵਾਲੇ ਆ ਬਾਬਾ ਬਾਹਰ ਬੈਠਾ ਵਾ ਉਹ ਅਸੀਂ ਤਾਂ ਇਹ ਕਹਿੰਦੇ ਆ ਤੁਸੀਂ ਆਓ ਸਾਡੇ ਕੋਲ ਜੀ ਸੱਦ ਕੇ ਆਓ ਇੱਥੇ ਰਹੋ ਵੈਲਕਮ ਰੋਜ਼ ਆਓ ਤੁਸੀਂ ਥੈਂਕ ਯੂ ਜੀ ਜਿੰਨੀ ਸਾਡੀ ਸੇਵਾ ਹੁੰਦੀ ਆ ਅਸੀਂ ਕਰੀ ਜਾਂਦੇ ਆ ਜੋ ਤੁਹਾਡੇ ਕੋਲ ਉਹ ਵੀ ਤੁਸੀਂ ਕਰੀ ਜਾਈ ਹੋ ਥੈਂਕ ਯੂ ਸਰ ਰਲ ਮਿਲ ਕੇ ਬਹੁਤ ਵਧੀਆ ਮਿਲ ਕੇ ਤੁਹਾਨੂੰ ਜੀ ਥੈਂਕ ਯੂ ਜੀ ਜਗ੍ਹਾ ਬੜੀ ਕਮੇਟੀ ਦੀ ਸੇਵਾ ਵੀ ਕਰ ਰਹੇ ਹੋ ਹਾਂਜੀ। ਇਹ ਬਹੁਤ ਚੰਗੀ ਗੱਲ ਹੈ ਕੋਈ ਕਰਦਾ ਨਹੀਂ ਮੈਨੂੰ ਭਾਗਾ ਸਤਸੰਗ ਨਾਲ ਵੀ ਤੇ ਮਾਂ ਬਾਪ ਨੂੰ ਸਾਰਾ ਸੇਵਾ ਵੀ ਕਰਕੇ ਮਿਲਦੀ ਆ ਇਹ ਹਰੇਕ ਸੇਵਾ ਵੀ ਨਹੀਂ ਕਰ ਸਕਦਾ ਸੰਗਤ ਮੈਲ ਪਈ ਜੀ ਹਾਂ ਤੇ ਕਰਮਾਂ ਵਾਲੇ ਆ ਇਹ ਸੇਵਾ ਕਰਦੇ ਜਿਹੜੇ ਭਾਗਾਂ ਵਾਲੇ ਆ ਕਿਉਂਕਿ ਆਮ ਬੰਦੇ ਤੋਂ ਸੇਵਾ ਕਹਿਣਾ ਸੌਖਾ ਗੱਲਾਂ ਕਰਨੀਆਂ ਬਹੁਤ ਸਿਖਾਰੀਆਂ ਬੋਲ ਬਾਲਣੇ ਬੜੀ ਉਹ ਸਹੀ ਗੱਲ ਆ ਯਾ ਓਕੇ ਕੰਮ ਕਰਨੀ ਚਲੋ ਫੇਰ ਵੀ ਪਰਮਾਤਮਾ ਦਾ ਹਰ ਇੱਕ ਤੇ ਰੱਖ ਕੇ ਸਾਨੂੰ ਸੇਵਾ ਕਰਨ ਦਾ ਮੌਕਾ ਦੇ ਥੈਂਕ ਯੂ ਜੀ ਤੁਹਾਡਾ ਓਕੇ ਥੈਂਕ ਯੂ ਜੀ Okay, it was a very nice tea I have with the uncles and all them. They done a very nice tea. They give a lot of sweets. Really truly enjoyed being with them. A lot of jokes. We have a good time talking to them. Okay, guys, keep tuning. See you in the next video. Thank you very much. Don't forget to subscribe and follow me and from Instagram, Facebook, YouTube, everywhere. I post all my videos. So thank you very much. Have a good day. Sat Sri Akal Saayam.